Hello everybody and welcome back to Sabbath School. ਸਾਰਿਆਂ ਨੂੰ ਸਬਤ ਸਕੂਲ ਦੇ ਵਿੱਚ ਜੀ ਆਇਆਂ ਕਹਿ ਰਹੇ ਹਾਂ। This week we are on lesson number 11 ਇਹ 11 ਨੰਬਰ ਹੈ ਇਸ ਹਫਤੇ ਦਾ ਜੋ ਸਬਕ ਹੈ and I'm so excited about this lesson. ਔਰ ਇਹਨੂੰ ਪੜ੍ਹ ਕੇ ਤੇ ਅਸੀਂ ਤੇ ਬਹੁਤ ਹੀ ਖੁਸ਼ ਹਾਂ। What really got me with this lesson, what really got me excited was the title. ਔਰ ਇਸ ਹਫਤੇ ਦਾ ਜੋ ਸਬਕ ਹੈ ਉਹਦੇ 'ਚ ਸਭ ਤੋਂ ਵੱਧ ਕੇ ਜਿਹੜੀ ਦਿਲਚਸਪੀ ਹੈ ਉਹ ਹੈ ਕਿ ਮੁਹੱਬਤ ਦੀ ਵਾਰ ਨਫ਼ਰਤ ਨੂੰ ਖਤਮ ਕਰਨਾ। So the title for this week's lesson is Waging Love. ਔਰ ਜਦੋਂ ਕਿ ਤੁਸੀਂ ਦੇਖਦੇ ਹੋ ਇਹ ਅੱਜ ਇਸ ਹਫਤੇ ਦਾ ਜੋ ਸਰਲੇਖ ਹੈ ਉਹ ਹੈ ਕਿ ਮੁਹੱਬਤ ਦੇ ਨਾਲ ਲੜਾਈ ਲੜਨੀ ਤਾਂ ਕਿ ਬੁਰਾਈ ਖਰਾਬ ਹੋਏ। Now normally when you see this expression, normally it's waging war. ਔਰ ਜਦੋਂ ਕਿ ਤੁਸੀਂ ਦੇਖਦੇ ਹੋ ਇਹਦਾ ਅਰਥ ਇਹੀ ਹੈ ਕਿ ਲੜਾਈ ਜਾਰੀ ਰੱਖਣੀ। One country might wage war against another country. ਜਿਸ ਤਰ੍ਹਾਂ ਕਿ ਇੱਕ ਮੁਲਕ ਜਿਹੜਾ ਉਹ ਦੂਸਰੇ ਮੁਲਕ ਦੇ ਉੱਤੇ ਲੜਾਈ ਸ਼ੁਰੂ ਕਰਦਾ ਹੈ। So the imagery, the picture in my mind of the Christian church waging love is just so exciting to me. ਔਰ ਇਹਦੇ ਵਿੱਚ ਕਹਿ ਰਹੇ ਨੇ ਕਿ ਜੋ ਸਭ ਤੋਂ ਖੁਸ਼ੀ ਇਹ ਹੁੰਦੀ ਹੈ ਕਿ ਕਲੀਸਿਆ ਲੜਾਈ ਜਾਰੀ ਰੱਖਦੀ ਹੈ ਮੁਹੱਬਤ ਦੀ ਬੁਰਾਈ ਦੇ ਉਲਟ। So before we began the lesson, my dad actually asked me, what does the word wage mean in this context? ਔਰ ਮੈਂ ਪਹਿਲਾਂ ਇਹਨਾਂ ਨੂੰ ਪੁੱਛਿਆ ਵੀ ਇਸ ਸਬਕ ਦੇ ਵਿੱਚ ਇਹਦਾ ਅਰਥ ਕੀ ਹੈ ਵੇਜਿੰਗ ਵਾਰ ਕਿ ਮੁਹੱਬਤ ਦੀ ਲੜਾਈ ਸ਼ੁਰੂ ਰੱਖਣੀ। So we looked up the word in the dictionary to find a definition, and the definition was to carry on with something. ਸ਼ਬਦਕੋਸ਼ ਵਿੱਚ ਇਸ ਦਾ ਜਦੋਂ ਅਰਥ ਦੇਖਿਆ ਕਿ ਪੰਜਾਬੀ ਦੇ ਵਿੱਚ ਇਹਦਾ ਕੀ ਅਰਥ ਹੈ ਤੇ ਇਹਦਾ ਮਤਲਬ ਹੈ ਕਿ ਲਗਾਤਾਰ ਮੁਹੱਬਤ ਦੀ ਲੜਾਈ ਜਾਰੀ ਰੱਖਣੀ। So in this context, a military's mission would be to wage or carry on with war. ਔਰ ਅਗਰ ਅਸੀਂ ਦੁਨਿਆਵੀ ਤਰੀਕੇ ਨਾਲ ਦੇਖੀਏ ਤੇ ਇਹਦਾ ਅਰਥ ਇਹ ਹੈ ਕਿ ਇੱਕ ਫੌਜ ਜਿਹੜੀ ਹੈ ਦੂਸਰੇ ਮੁਲਕ ਦੇ ਲਗਾਤਾਰ ਉਹਦੇ ਨਾਲ ਲੜਾਈ ਜਾਰੀ ਰੱਖੇ। Now a politician, he might wage or carry on with a campaign, to get elected. ਔਰ ਜਿਹੜੇ ਕਿ ਸਿਆਸੀ ਲੋਕ ਨੇ ਉਹ ਵੀ ਲਗਾਤਾਰ ਸਿਆਸਤ ਦੀ ਲੜਾਈ ਜਾਰੀ ਰੱਖਣ ਤਾਂ ਕਿ ਉਹ ਦੂਸਰੀ ਪਾਰਟੀ ਦੇ ਉਲਟ ਜਿੱਤ ਪ੍ਰਾਪਤ ਕਰ ਸਕਣ। But the Christian church, our mission is to wage or carry on sharing love with the world. ਲੇਕਿਨ ਕਲੀਸਿਆ ਜੋ ਪ੍ਰਭੂ ਯਿਸੂ ਮਸੀਹ ਦੇ ਭਗਤ ਨੇ ਉਹਨਾਂ ਦਾ ਕੰਮ ਇਹ ਹੈ ਕਿ ਲਗਾਤਾਰ ਮੁਹੱਬਤ ਦੀ ਜੰਗ ਜਿਹੜੀ ਆ ਉਹ ਜਾਰੀ ਰੱਖਣੀ। So let's just jump right in and see what this lesson has to say to us this week about waging love. ਆਓ ਫਿਰ ਇਸ ਦਾ ਅਰਥ ਦੇਖੀਏ ਕਿ ਅੱਜ ਦੇ ਸਬਕ ਵਿੱਚ ਕੀ ਹੈ। So let's take a look at today's memory verse. ਔਰ ਅੱਜ ਯਾਦ ਕਰਨ ਵਾਲਾ ਜਿਹੜਾ ਅੱਜ ਦਾ ਸ਼ਬਦ ਨੇ ਜਾਂ ਜੋ ਆਇਤ ਹੈ ਜੋ ਸ਼ਲੋਕ ਹੈ ਉਸ ਦਾ ਅਰਥ ਕੀ ਹੈ। The prophet Isaiah tells us that we are to go and we are to buy without money. ਔਰ ਜੋ ਨਬੀ ਯਸਾਇਆ ਹੋਇਆ ਹੈ ਉਹ ਸਾਨੂੰ ਇਹ ਦੱਸ ਰਿਹਾ ਹੈ ਕਿ ਲਗਾਤਾਰ 55 ਬਾਪ ਉਹਦੀ ਪਹਿਲੀ ਆਇਤ ਦੇ ਵਿੱਚ ਕਿ ਜਾਓ ਜਿਹਦਾ ਕੋਈ ਕੀਮਤ ਨਹੀਂ ਹੈ ਔਰ ਉਹਨੂੰ ਤੁਸੀਂ ਮੁਫਤ ਹਾਸਲ ਕਰ ਲਓ ਤੁਹਾਨੂੰ ਪੈਸਾ ਚਲਾ ਦੇਣ ਦੀ ਜ਼ਰੂਰਤ ਨਹੀਂ ਹੈ। Now how do you buy something without money? ਔਰ ਮਤਲਬ ਅਰਥ ਇਸ ਦਾ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਕਿਸ ਤਰੀਕੇ ਨਾਲ ਅਸੀਂ ਕੋਈ ਵੀ ਚੀਜ਼ ਬਗੈਰ ਕੀਮਤ ਤੋਂ ਮੁਫਤ ਲੈ ਸਕਦੇ ਹਾਂ। Well, the point that Isaiah was trying to make is this. ਔਰ ਉਸ ਦਾ ਅਰਥ ਹੁਣ ਇਹ ਦੱਸਦੇ ਹਾਂ ਉਹ ਇਹ ਹੈ ਕਿ ਯਸਾਇਆ ਇਸ ਦਾ ਅਰਥ ਕੀ ਕਰਦਾ ਹੈ। It's that God and all that he has to give us, we cannot exchange money for it. ਇਸ ਦਾ ਅਰਥ ਇਹ ਹੈ ਕਿ ਜੋ ਪ੍ਰਭੂ ਸਾਨੂੰ ਜੋ ਕੁਝ ਵੀ ਆਸ਼ੀਸ਼ ਦਾ ਜਾਂ ਬਰਕਤਾਂ ਦਿੰਦਾ ਹੈ ਉਹਦੀ ਅਸੀਂ ਕੀਮਤ ਵਾਪਸ ਨਹੀਂ ਦੇ ਸਕਦੇ ਕਿਉਂਕਿ ਉਹਦੀ ਕੀਮਤ ਬਹੁਤ ਜ਼ਿਆਦਾ ਹੈ। Yeah, see, if we want to shop in heaven's store, we can't use money. ਔਰ ਜਦੋਂ ਕਿ ਇੱਕ ਸਮਾਨੀ ਖਜ਼ਾਨੇ ਦੀ ਗੱਲ ਕੋਈ ਉਹ 'ਚੋਂ ਅਸੀਂ ਲੈਣਾ ਚਾਹੀਏ ਤੇ ਅਸੀਂ ਪੈਸੇ ਦੇ ਨਾਲ ਉਹ ਹਾਸਲ ਨਹੀਂ ਕਰ ਸਕਦੇ। The people in heaven are walking around on golden streets. Money, our money down here is worthless up there. ਔਰ ਕਿਉਂਕਿ ਜਦੋਂ ਅਸੀਂ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ ਕਿ ਸਵਰਗ ਦੇ ਉੱਤੇ ਲੋਕ ਜਿਹੜੇ ਨੇ ਉਹ ਤੇ ਸੋਨੇ ਦੀਆਂ ਸੜਕਾਂ 'ਤੇ ਤੁਰੇ ਫਿਰਦੇ ਆ
ਜਿਹੜੀ ਕਿ ਇਹ ਦੁਨੀਆ ਦੀ ਜਿਹੜੀ ਧਨ ਦੌਲਤ ਆ ਉਹ ਖਰੀਦ ਨਹੀਂ ਸਕਦੀ। And this kind of reminds me of when I first joined the military. ਔਰ ਇਦਾਂ ਦੀ ਗੱਲ ਜਿਹੜੀ ਆ ਇਹਨਾਂ ਦੇ ਤਜਰਬੇ 'ਚ ਉਦੋਂ ਆਉਂਦੀ ਆ ਜਦੋਂ ਦੱਸਦੇ ਨੇ ਕਿ ਇਹ ਫੌਜ ਦੇ ਵਿੱਚ ਭਰਤੀ ਹੋਏ। Yeah, the first duty station, the first place that they assigned me to was Japan. ਔਰ ਜਿਹੜੀ ਪਹਿਲੀ ਜਗ੍ਹਾ ਜਦੋਂ ਇਹਨਾਂ ਨੂੰ ਘੱਲਿਆ ਗਿਆ ਉਹ ਜਾਪਾਨ ਦੇ ਵਿੱਚ ਘੱਲਿਆ ਗਿਆ। Now, I remember the first couple days that I was there walking around just, looking at the town. ਔਰ ਕੁਝ ਦਿਨ ਪਹਿਲੇ ਜਿਹੜੇ ਅਸੀਂ ਇਹਨਾਂ ਦੇਖਿਆ ਕਿ ਜਾਪਾਨ ਦੇ ਵਿੱਚ ਉੱਥੋਂ ਦੇ ਸ਼ਹਿਰਾਂ ਦੇ ਵਿੱਚ ਸੈਰ ਕਰ ਰਹੇ ਸਨ। And I remember I got so hungry that I went into a store to buy some food. ਔਰ ਕਹਿੰਦੇ ਨੇ ਕਿ ਉੱਧਰ ਤੁਰਦਿਆਂ ਫਿਰਦਿਆਂ ਮੈਨੂੰ ਇੰਨੀ ਭੁੱਖ ਲੱਗੀ ਕਿ ਮੈਂ ਫਿਰ ਜਿਹੜਾ ਉੱਥੋਂ ਕੋਈ ਖੁਰਾਕ ਸੀ ਮੁੱਲ ਲੈਣੀ ਪਈ। But to my surprise, I hadn't traveled much at that point. They would not take my American dollars. ਔਰ ਕਹਿੰਦੇ ਨੇ ਕਿ ਮੈਨੂੰ ਕੋਈ ਇੰਨਾ ਤਜਰਬਾ ਨਹੀਂ ਸੀ, ਪਰ ਜਦੋਂ ਮੈਂ ਉਹ ਮੁੱਲ ਲੈਣੀ ਚਾਹੀ ਤੇ ਮੇਰੇ ਕੋ ਅਮਰੀਕਨ ਪੈਸਾ ਤੇਲਾ ਸੀ ਜਾਂ ਡਾਲਰ ਸੀ। So here I am starving, walking around through the store with all this food, and I can't buy anything. ਔਰ ਕਹਿੰਦੇ ਨੇ ਕਿ ਹੁਣ ਮੈਨੂੰ ਯਾਦ ਆਇਆ ਕਿ ਕਿਸ ਤਰੀਕੇ ਨਾਲ ਉਹ ਤੁਰਿਆ ਫਿਰਦਾ ਹੈ ਜਿੱਥੇ ਕਿ ਖਾਣਾ ਜਿਹੜਾ ਹਰ ਬੰਨੇ ਆ ਪਰ ਮੈਂ ਉਹ ਲੈ ਨਹੀਂ ਸਕਦਾ। Yeah, you see, they were operating on a different currency. ਕਿਉਂਕਿ ਉਹਨਾਂ ਦਾ ਜਿਹੜਾ ਉੱਥੋਂ ਦੀ ਪੈਸਾ ਤੇਲਾ ਸੀ ਉਹ ਉਹਨਾਂ ਦੇ ਜਾਪਾਨੀਆਂ ਦੇ ਆਪਣੇ ਹਿਸਾਬ ਦਾ ਸੀ, ਪਰ ਮੇਰੇ ਮੁਲਕ ਦੀ ਸੀ। So I asked Dad, what's the currency of heaven? ਔਰ ਕਹਿੰਦੇ ਨੇ ਕਿ ਇਹਨਾਂ ਮੈਨੂੰ ਪੁੱਛਿਆ ਕਿ ਸਵਰਗ ਦੇ ਵਿੱਚ ਜਿਹੜੇ ਆ ਉਦੋਂ ਕਿਸ ਤਰ੍ਹਾਂ ਦਾ ਪੈਸਾ ਤੇਲਾ ਜਿਹੜੇ ਲੋਕ ਬਿਜ਼ਨਸ ਕਰਦੇ ਆ। So if I say the British pound, ਔਰ ਜੇ ਕਿਹਾ ਜਾਏ ਕਿ ਉੱਥੇ ਜਿਹੜਾ ਇੰਗਲੈਂਡ ਦਾ ਪਾਉਂਡ ਆ ਉਹ ਚੱਲਦਾ ਉੱਥੇ, the European euro, ਜਾਂ ਯੂਰਪੀਅਨ ਦਾ ਜਿਹੜਾ ਯੂਰੋ ਆ ਉਦੋਂ ਉੱਥੋਂ ਦੀ ਨਕਦੀ ਜਿਹੜੀ ਆ ਉਹ ਚੱਲਦੀ ਆ ਉੱਥੇ। C, faith. ਔਰ ਫਿਰ ਜਿਹੜਾ ਆਖਰੀ ਆ ਉਹ ਹੈ ਕਿ ਵਿਸ਼ਵਾਸ। I'm hoping you guessed C. ਔਰ ਇਹਨਾਂ ਵਿੱਚੋਂ ਤਿੰਨਾਂ ਵਿੱਚੋਂ ਕਹਿੰਦੇ ਨੇ ਅਗਰ ਤੁਹਾਨੂੰ ਸੁਣਿਆ ਹੋਵੇ ਤੇ ਉਮੀਦ ਆ ਕਿ ਤੁਸੀਂ ਸੀ ਜਿਹੜਾ ਤੀਸਰਾ ਨਕਦੀ ਜਿਹੜੀ ਆ ਵਿਸ਼ਵਾਸ ਉਹ ਚੁਣੋਗੇ। Yes, see, faith is the currency of heaven. ਕਿਉਂਕਿ ਸਵਰਗ ਦੀ ਜਿਹੜੀ ਚੀਜ਼ ਅਸੀਂ ਹਾਸਲ ਕਰਨੀ ਆ ਉਹ ਵਿਸ਼ਵਾਸ ਦੇ ਦੁਆਰਾ ਹੈ। And the only way to get anything to eat up there is to have faith. ਔਰ ਅਗਰ ਉੱਥੇ ਜਾ ਕੇ ਕੋਈ ਚੀਜ਼ ਖਾਣ ਪੀਣ ਦੀ ਲੈਣੀ ਆ ਤੇ ਉਹ ਵਿਸ਼ਵਾਸ ਦੇ ਜ਼ਰੀਏ ਹੈ। Okay, so now God, through Isaiah, tells us that his ways are higher than our ways. ਔਰ ਦੇਖਿਆ ਕਿ ਯਸਾਇਆ ਜਿਹੜਾ ਹੈ ਉਹਦੇ ਦੁਆਰਾ ਸਾਨੂੰ ਦੱਸਿਆ ਗਿਆ ਬਾਈਬਲ ਦੇ ਵਿੱਚ ਕਿ ਪ੍ਰਭੂ ਕਹਿ ਰਿਹਾ ਕਿ ਜੋ ਤੁਹਾਡੀ ਸੋਚ ਆ ਉਹ ਮੇਰੀ ਸੋਚ ਨਹੀਂ। He tells us that his thoughts are higher than our thoughts. ਔਰ ਉਹ ਕਹਿ ਰਿਹਾ ਕਿ ਜਿਹੜੇ ਤੁਹਾਡੇ ਖਿਆਲ ਨੇ ਜਿਹੜਾ ਤੁਸੀਂ ਮੁੱਲ ਲੈਣਾ ਚਾਹੁੰਦੇ ਹੋ ਉਹਨਾਂ ਨਾਲੋਂ ਕਿਤੇ ਮੇਰੇ ਖਿਆਲ ਨੇ ਉਹ ਉੱਚੇ ਨੇ। Now, actually, this is a pretty well-known Bible verse, right, Dad? ਔਰ ਕਹਿੰਦੇ ਨੇ ਕਿ ਜਿਹੜੀ ਇਹ ਆਇਤ ਆ ਜੋ ਇਹ ਵਰਸ ਆ ਜੋ ਸ਼ਲੋਕ ਹੈ ਇਹ ਤਾਂ ਬਹੁਤ ਮਸ਼ਹੂਰ ਹੈ। But most people don't realize what God was talking about when he made this comment. ਲੇਕਿਨ ਬਹੁਤ ਸਾਰੇ ਲੋਕ ਨੇ ਇਸ ਗੱਲ ਤੋਂ ਨਹੀਂ ਸਮਝ ਰਹੇ ਕਿ ਜਦੋਂ ਪ੍ਰਭੂ ਨੇ ਇਹ ਸ਼ਲੋਕ ਦਿੱਤਾ ਕਿ ਉਹ ਸਾਨੂੰ ਕੀ ਕਹਿ ਰਿਹਾ ਸੀ ਇਸ ਸ਼ਲੋਕ ਦੇ ਵਿੱਚ। I have to admit, I actually didn't know either. ਕਹਿੰਦੇ ਨੇ ਕਿ ਮੈਂ ਵੀ ਇਹ ਮੰਨਦਾ ਹਾਂ ਕਿ ਮੈਨੂੰ ਵੀ ਇਸ ਦਾ ਪੂਰਾ ਅਰਥ ਜਿਹੜਾ ਸੀ ਉਹ ਨਹੀਂ ਸੀ ਆਉਂਦਾ। So honestly, when I was younger and I read this, I thought this was God's way of just letting me know that he was much smarter than me. ਕਹਿੰਦੇ ਨੇ ਕਿ ਮੈਂ ਤੁਹਾਨੂੰ ਬੜੀ ਇਮਾਨਦਾਰੀ ਨਾਲ ਕਹਿ ਰਿਹਾ ਕਿ ਜਦੋਂ ਮੈਂ ਛੋਟਾ ਸੀ ਤੇ ਜਦੋਂ ਮੈਨੂੰ ਇਹ ਸ਼ਲੋਕ ਜਿਹੜਾ ਸੀ ਹਾਸਲ ਹੋਇਆ ਪੜ੍ਹਨ ਵਾਸਤੇ ਤੇ ਮੈਂ ਸੋਚਿਆ ਕਿ ਖੁਦਾ ਇਹ ਮੈਨੂੰ ਕਹਿ ਰਿਹਾ ਕਿ ਤੇਰੇ ਨਾਲੋਂ ਮੈਂ ਹੁਸ਼ਿਆਰ ਹਾਂ ਬਈ, ਤੁਹਾਡੇ ਨਾਲੋਂ ਹੁਸ਼ਿਆਰ ਹਾਂ, ਮੈਂ ਚਤੁਰ ਹਾਂ। But actually, when you read Isaiah 55, ਲੇਕਿਨ ਜਦੋਂ ਤੁਸੀਂ ਯਸਾਇਆ ਦੀ ਪੁਸਤਕ ਉਹਦਾ 55 ਜਾਏ ਤੇ ਉਸ ਦਾ 9ਵਾਂ ਸ਼ਲੋਕ ਪੜ੍ਹੋ, God was actually just explaining how much he loved us and how forgiving he was of us. ਕਿ ਇਹਦੇ ਵਿੱਚ ਪ੍ਰਭੂ ਸਾਨੂੰ ਦੱਸ ਰਿਹਾ ਕਿ ਤੁਹਾਡੇ ਨਾਲੋਂ ਮੈਂ ਜਿਹੜਾ ਤੁਹਾਡਾ ਪਿਆਰ ਆ ਤੁਹਾਡੇ ਪਿਆਰ ਨਾਲੋਂ ਵੱਧ ਕੇ ਮੇਰਾ ਪਿਆਰ ਜਿਹੜਾ ਤੁਹਾਡੇ ਲਈ ਬਹੁਤ ਹੀ ਜ਼ਬਰਦਸਤ ਹੈ, ਉੱਚਾ ਹੈ ਔਰ ਗਹਿਰਾ ਹੈ। And when you read on Monday's lesson, when you follow the quarterly, there actually is a question. ਔਰ ਜਦੋਂ ਤੁਸੀਂ ਇਸੇ ਸਬਕ ਦਾ ਜੇ ਪੁਸਤਕ ਤੁਹਾਡੇ ਕੋਲ ਹੈ ਤਾਂ ਉਹਦੇ ਵਿੱਚੋਂ ਜੋ ਸੋਮਵਾਰ ਦਾ ਸਬਕ ਆ ਉਹਦੇ ਵਿੱਚ ਤੁਸੀਂ ਪੜ੍ਹੋ। Yeah, the question is, what is God talking about that he believes is so hard for us to grasp? ਔਰ ਇਹਦੇ ਵਿੱਚ ਸਵਾਲ ਇਹ ਹੈ
ਕਿ ਇਹ ਕਿਹੜੀ ਗੱਲ ਆ ਜੋ ਕਿ ਪ੍ਰਭੂ ਕਹਿ ਰਿਹਾ ਕਿ ਤੁਸੀਂ ਕਈ ਗੱਲਾਂ ਜਿਹੜੀਆਂ ਨੇ ਉਹ ਤੁਹਾਡੀ ਸਮਝ ਤੋਂ ਬਾਹਰ ਨਹੀਂ। Yeah, and the answer is just his forgiveness. It's beyond what we can understand. ਉਸ ਦਾ ਅਰਥ ਇੰਨਾ ਹੀ ਆ ਕਿ ਪ੍ਰਭੂ ਦੀ ਉਹ ਸ਼ਕਤੀ ਜਿਹੜੀ ਕਿ ਉਹਨਾਂ ਦੇ ਪਾਸ ਹੈ ਮਾਫ ਕਰਨ ਦੀ, ਉਹ ਸਾਡੀ ਸਮਝ ਤੋਂ ਬਾਹਰ ਹੈ ਕਿ ਉਹ ਕਿਸ ਤਰ੍ਹਾਂ ਇੱਕ ਪਾਪੀ ਤੋਂ ਪਾਪੀ ਨੂੰ ਵੀ ਉਹ ਕਿੰਨੇ ਵੀ ਪਾਪ ਹੋਣ ਕਿੱਦਾਂ ਉਹ ਮਾਫ ਕਰ ਦਿੰਦਾ, ਉਹਦਾ ਕੋਈ ਅੰਤ ਨਹੀਂ ਹੈ। But you know, if we as a church are going to wage love on our communities, ਅਗਰ ਅਸੀਂ ਮਸੀਹ ਹੁੰਦੇ ਹੋਏ ਆਪਣੇ ਦੋਸਤਾਂ ਨੂੰ ਭੈਣ ਭਰਾਵਾਂ ਨੂੰ ਜੇ ਮੁਹੱਬਤ ਦੀ ਜੰਗ ਜਿਹੜੀ ਆ ਸ਼ੁਰੂ ਕਰਨੀ ਹੈ, we need to be forgiving of them. ਔਰ ਸਭ ਤੋਂ ਪਹਿਲਾਂ ਇਹ ਹੈ ਕਿ ਸਾਨੂੰ ਉਹ ਕਿਸੇ ਤਰੀਕੇ ਦੇ ਨਾਲ ਵੀ ਕੋਈ ਗੱਲਬਾਤ ਹੈ ਜਿਹੜੀ ਸਾਡੀ ਨਾਪਸੰਦ ਕਰਨ, ਉਹ ਜ਼ਰੂਰੀ ਹੈ ਕਿ ਅਸੀਂ ਉਹਨਾਂ ਨੂੰ ਮਾਫ ਕਰੀਏ। So far in the lesson already we see two things. ਔਰ ਹੁਣ ਤੱਕ ਜੋ ਅਸੀਂ ਸਿੱਖਿਆ ਹੈ ਆਪਣੇ ਸਬਕ ਵਿੱਚ, ਉਹਨਾਂ ਵਿੱਚੋਂ ਦੋ ਬਹੁਤ ਮਹੱਤਵਪੂਰਵਕ ਗੱਲਾਂ ਸਮਝੀਆਂ ਨੇ। We see one, that waging love involves loving people unconditionally and not making them feel like they have to earn our love. ਔਰ ਇਸ ਦਾ ਅਰਥ ਹੈ ਕਿ ਜਦੋਂ ਅਸੀਂ ਮੁਹੱਬਤ ਦੇ ਜ਼ਰੀਏ ਲੋਕਾਂ ਨੂੰ ਜਿੱਤਦੇ ਹਾਂ ਤਾਂ ਉਹਦਾ ਅਰਥ ਇਹ ਹੈ ਕਿ ਕੋਈ ਵੀ ਕੁਛ ਕਿਸੇ ਤਰ੍ਹਾਂ ਦਾ ਵੀ ਦੁੱਖ ਤਕਲੀਫ ਜਾਂ ਸਾਨੂੰ ਉਹ ਨਾ ਸਮਝਣ, ਸਾਡੇ ਨਾਲ ਉਹਨਾਂ ਦਾ ਵਰਤਾਰਾ ਕਿੱਦਾਂ ਵੀ ਹੋਵੇ, ਪਰ ਸਾਨੂੰ ਮੁਹੱਬਤ ਦੇ ਜ਼ਰੀਏ ਉਹਨਾਂ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ। And the second thing we see in the quarterly about waging love is we need to be more forgiving. ਔਰ ਫਿਰ ਦੂਸਰੀ ਕੀ ਜੋ ਹਾਲਾਤ ਹੈ, ਜੋ ਸ਼ਰਤ ਇਹ ਹੈ ਕਿ ਜਦੋਂ ਅਸੀਂ ਮੁਹੱਬਤ ਦੀ ਲੜਾਈ ਲੜ ਰਹੇ ਹਾਂ ਤੇ ਉਹ ਹੈ ਕਿ ਸਾਡੇ ਪਾਸ ਮਾਫ ਕਰਨ ਦੀ ਤਾਕਤ ਜਿਹੜੀ ਆ ਦਿਲ ਦੇ ਵਿੱਚ ਹੋਣੀ ਜ਼ਰੂਰੀ ਹੈ। Okay, so then we jump to Isaiah 58. ਫਿਰ ਅਸੀਂ ਦੇਖਦੇ ਹਾਂ ਕਿ ਯਸਾਇਆ ਦੀ ਪੁਸਤਕ ਉਸ ਦਾ ਅਧਿਆਇ 58 ਜੋ ਹੈ ਉਹਦੀ 5ਵੀਂ ਆਇਤ ਵਿੱਚ ਦੇਖਦੇ ਹਾਂ। And what you see here is that God's people were engaging in a fast. ਔਰ ਇਹ 'ਚ ਦੇਖਦੇ ਹਾਂ ਕਿ ਜਿਹੜੇ ਪ੍ਰਭੂ ਦੇ ਲੋਕ ਸਨ ਉਸ ਵੇਲੇ ਉਹ ਜਿਹਨੂੰ ਕਹਿੰਦੇ ਨੇ ਕਿ ਵਰਤ ਰੱਖਣਾ ਜਾਂ ਫਾਸਟ ਰੱਖਣਾ, ਰੋਜ਼ਾ ਰੱਖਣਾ, ਉਹ ਰੱਖ ਰਹੇ ਸਨ। But what's interesting is God's people were doing this as a way to try to make God happy. ਔਰ ਇਹ ਲੋਕ ਜਿਹੜੇ ਸੀ ਉਸ ਵੇਲੇ ਵਰਤ ਰੱਖਣ ਦੇ, ਰੋਜ਼ੇ ਰੱਖਣ ਦੇ ਸੀ, ਉਹ ਸੋਚਦੇ ਸੀ ਕਿ ਰੋਜ਼ਾ ਰੱਖਣ ਦੇ ਨਾਲ ਪ੍ਰਭੂ ਬਹੁਤ ਖੁਸ਼ ਹੁੰਦਾ, ਅਸੀਂ ਉਹਨੂੰ ਖੁਸ਼ ਕਰਦੇ ਹਾਂ। But when you read Isaiah 58, you actually find out that it actually upset God. ਔਰ ਅਗਰ ਯਸਾਇਆ ਦੀ ਪੁਸਤਕ 58 ਦੇ 5ਵੇਂ ਆਇਤ ਦੇ ਵਿੱਚ ਜਦੋਂ ਦੇਖੋ ਤੇ ਇਹਦੇ ਵਿੱਚ ਪ੍ਰਭੂ ਉਹਨਾਂ ਦੇ ਇਹੋ ਜਿਹੇ ਰੋਜ਼ੇ ਰੱਖਣ ਦੇ ਨਾਲ ਬਹੁਤ ਨਾਰਾਜ਼ ਹੈ। And the reason that it upset God is because while they were fasting, they were still being miserable to each other. ਔਰ ਜਦੋਂ ਉੱਥੇ ਉਹਨਾਂ ਦੇਖਿਆ ਕਿ ਉਹ ਰੋਜ਼ੇ ਤੇ ਰੱਖ ਰਹੇ ਸਨ ਪਰ ਇੱਕ ਦੂਸਰੇ ਦੇ ਉਹ ਬਿਲਕੁਲ ਨਫ਼ਰਤ ਕਰਦੇ ਸੀ ਇੱਕ ਦੂਜੇ ਨੂੰ। Yeah, it's almost as if their relationship with God was like a game where they were scoring points. ਔਰ ਇਸ ਦਾ ਅਰਥ ਹੈ ਕੋਈ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਖੁਦਾ ਦੇ ਸਾਹਮਣੇ ਉਹ ਜਿੰਨੇ ਰੋਜ਼ੇ ਰੱਖਣ, ਜਿੰਨੇ ਭੁੱਖੇ ਰਹਿਣ, ਉਨੇ ਹੀ ਜ਼ਿਆਦਾ ਉਹਨਾਂ ਦੇ ਪਾਪ ਜਿਹੜੇ ਨੇ ਜਾਂ ਪ੍ਰਭੂ ਉਹਨਾਂ ਤੇ ਮਿਹਰਬਾਨ ਹੋ ਜਾਏਗਾ। Yeah, they almost acted like, well, if I fast, that will earn me 10 points. ਔਰ ਉਹ ਇਸ ਤਰ੍ਹਾਂ ਕਹਿ ਰਹੇ ਸੀ ਕਿ ਪਹਿਲੀ ਗੱਲ ਵੀ ਜੇ ਮੈਂ ਵਰਤ ਰੱਖਣੇ ਜਾਂ ਰੋਜ਼ੇ ਰੱਖਣੇ ਸ਼ੁਰੂ ਕਰ ਦਿਆਂ ਤੇ ਮੈਨੂੰ 10 ਦੇ 10 ਨੰਬਰ ਮਿਲ ਜਾਣਗੇ। But if I'm mean to my wife or kids, well, that will only cost me, say, 6 points. ਔਰ ਜੇ ਮੈਂ ਆਪਣੀ ਬੀਵੀ ਦੇ ਨਾਲ ਜਾਂ ਬੱਚਿਆਂ ਦੇ ਨਾਲ ਬੁਰਾ ਵਰਤਾਓ ਕਰਾਂ ਤੇ ਇਹਦੇ ਨਾਲ ਤੇ ਸ਼ਾਇਦ ਮੈਨੂੰ 6 ਪੁਆਇੰਟ ਹੀ ਮਿਲਣ। Yeah, but that type of thinking, they think, oh, I'm good because I'm still up 4 points. ਔਰ ਉਹ ਕਹਿੰਦੇ ਸੀ ਕਿ ਹਾਂ ਮੈਂ ਅਜੇ ਵੀ ਠੀਕ ਹਾਂ ਕਿਉਂਕਿ 6 ਪੁਆਇੰਟ ਜਿਹੜੇ ਨੇ ਮੈਂ ਭਾਵੇਂ ਗਵਾ ਬੈਠਾ ਆਪਣੀ ਬੀਵੀ ਦੇ ਨਾਲ ਜਾਂ ਬੱਚਿਆਂ ਨਾਲ ਬੁਰਾ ਸਲੂਕ ਕਰਨ ਦੇ ਨਾਲ, ਪਰ ਅਜੇ ਮੇਰੇ ਕੋਲ 10 ਦੇ ਵਿੱਚੋਂ 6 ਮੁੱਕ ਗਏ ਤੇ 4 ਅਜੇ ਮੇਰੇ ਕੋਲ ਹੋਰ ਹੈਗੇ ਨੇ। Yeah, but God is letting us know through Isaiah that that's not the way this whole system works. That's not the way our relationship with God should be. ਲੇਕਿਨ ਯਸਾਇਆ ਤੇ ਜਿਹੜੀ ਇਹ ਪ੍ਰਭੂ ਸਾਨੂੰ ਇਹ ਦੱਸ ਰਿਹਾ ਕਿ ਇਹ ਮੈਨੂੰ ਖੁਸ਼ ਕਰਨ ਦੇ ਤਰੀਕੇ ਨਹੀਂ ਹੈ ਜਿਹਦੇ ਨਾਲ ਇਹ ਲੋਕ ਕਰਦੇ ਨੇ, ਰੋਜ਼ੇ ਰੱਖਣ ਨਾਲ ਸੋਚਦੇ ਨੇ ਕਿ ਸਾਨੂੰ ਬਹੁਤ ਵੱਡੇ ਪੁਆਇੰਟ ਜਾਂ ਅਸੀਂ ਰਾਸਤਬਾਜ਼ ਹੋ ਜਾਂਦੇ ਹਾਂ। Yeah, God's not impressed by our good deeds. ਔਰ ਪ੍ਰਭੂ ਜਿਹੜਾ ਉਹ ਸਾਡੇ ਚੰਗੇ ਕੰਮਾਂ ਨੂੰ ਸਿਰਫ ਵੇਖ ਕੇ ਠੀਕ ਨਹੀਂ, ਸਾਡੇ ਨਾਲ ਖੁਸ਼ ਨਹੀਂ ਹੈ। And engaging in religious activity doesn't give us an excuse to mistreat people. ਔਰ ਰੋਜ਼ੇ ਰੱਖਣ ਦੇ ਨਾਲ ਜਾਂ ਅਸੀਂ ਹੋਰ ਚੰਗੇ ਕੰਮ ਕਰਨ ਦੇ ਨਾਲ ਤੇ ਇਹਦੇ ਨਾਲ ਅਸੀਂ ਪ੍ਰਭੂ ਸਾਨੂੰ ਇਹ ਨਹੀਂ ਕਹਿੰਦਾ ਵੀ ਅੱਛਾ ਤੁਸੀਂ
ਇੱਕ ਦੂਜੇ ਦੇ ਨਾਲ ਬੁਰਾਈ ਵੀ ਕਰੋ ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਾਫ ਕਰਦਾ ਰਹਾਂਗਾ। So take a look at this quotation in closing. ਇਸ ਤਸਵੀਰ ਦੇ ਵਿੱਚ ਜੋ ਲਿਖਿਆ ਹੈ, ਅਗਰ ਇਹ ਤੁਸੀਂ ਗੌਰ ਕਰੋ, It says that a good deed is twice the blessing. ਕਿਤੇ ਨੇ ਕਿ ਜਿਹੜੇ ਅੱਛੇ ਕੰਮ ਜਿਹੜੇ ਕਰਨੇ ਨੇ ਉਹਦੇ ਕੋਲ ਦੁਗਣੀਆਂ ਬਰਕਤਾਂ ਮਿਲਦੀਆਂ, ਅੱਛੇ ਕੰਮ ਕਰੋ ਤਾਂ। Because when you do a good deed, it blesses them. ਔਰ ਜਦੋਂ ਤੁਸੀਂ ਦੂਜਿਆਂ ਦੀ ਭਲਾਈ ਦਾ ਕੰਮ ਕਰਦੇ ਤੇ ਉਹਨਾਂ ਦੀ ਫਿਰ ਭਲਾਈ ਹੁੰਦੀ ਆ, And it blesses us. ਔਰ ਉਹਦੇ ਨਾਲ ਤੁਹਾਨੂੰ ਵੀ ਨਾਲ ਹੀ ਉਹਦੀ ਭਲਾਈ ਦਾ ਜੋ ਚੰਗਾਪਣ ਹੈ ਹਾਸਲ ਹੁੰਦਾ ਹੈ। So let's go out this week and wage love on everybody around us. ਔਰ ਇਸ ਦਾ ਅਰਥ ਹੈ ਕਿ ਆਓ ਫਿਰ ਇਸ ਹਫ਼ਤੇ ਤੋਂ ਅਸੀਂ ਉਹ ਜੋ ਸਾਡੇ ਚਾਰੇ ਪਾਸੇ ਯਾਰ ਦੋਸਤ ਗੁਆਂਢੀ ਨੇ ਉਹਨਾਂ ਦੇ ਉੱਤੇ ਮੁਹੱਬਤ ਦੀ ਲੜਾਈ ਸ਼ੁਰੂ ਕਰੋ। Okay, so that brings us to the end of this week's lesson. Did you like that one? That was a good one, Dad. ਬਹੁਤ ਅੱਛਾ ਸੀ, ਮੈਂ ਬਹੁਤ ਪਸੰਦ ਕੀਤਾ ਹੈ। ਔਰ ਹੁਣ ਸਾਨੂੰ ਇਸ ਹਫ਼ਤੇ ਦਾ ਜਿਹੜਾ ਲੈਸਨ ਸੀ ਜਾਂ ਸਬਕ ਸੀ ਉਹਦੇ ਅੰਤ ਵਿੱਚ ਪਹੁੰਚ ਚੁੱਕੇ ਹਾਂ। We're looking forward to seeing you back again for lesson number 12. ਆਉਣ ਵਾਲੇ ਹਫ਼ਤੇ ਦੇ ਵਿੱਚ ਫਿਰ ਇੰਤਜ਼ਾਰ ਕਰਾਂਗੇ ਤੁਹਾਡੇ ਨਾਲ ਮਿਲ ਕੇ ਪ੍ਰਭੂ ਦਾ ਵਚਨ ਸਾਂਝਾ ਕਰਨ ਲਈ। But until then, my dad and I commend unto you the Bible. ਉਸ ਸਮੇਂ ਤੱਕ ਅਸੀਂ ਦੋਨੋਂ ਹੀ ਤੁਹਾਨੂੰ ਯਾਦ ਰੱਖਾਂਗੇ ਔਰ ਚਾਹੁੰਦੇ ਹਾਂ ਕਿ ਪ੍ਰਭੂ ਦੀ ਬਾਣੀ ਜੋ ਹੈ ਇਸ ਨੂੰ ਪੜ੍ਹੋ, ਤੁਹਾਡੇ ਸਾਹਮਣੇ ਉਹਨੂੰ ਪੇਸ਼ ਕਰਦੇ ਹਾਂ। Now, Dad's going to pray and offer you guys a blessing. ਹੁਣ ਅਸੀਂ ਰਲ ਕੇ ਪ੍ਰਾਰਥਨਾ ਕਰਾਂਗੇ। ਲੈਟਸ ਪ੍ਰੇ। ਪਿਆਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਸਬਕ ਵਾਸਤੇ ਕਿ ਜੋ ਅਸੀਂ ਨੇਕ ਕੰਮ ਕਰਦੇ ਹਾਂ ਸਿਰਫ ਦਿਖਾਵੇ ਵਾਸਤੇ ਨਹੀਂ, ਬਲਕਿ ਉਹਨਾਂ ਨੇਕ ਕੰਮਾਂ ਦੇ ਵਿੱਚ ਅਸੀਂ ਪੜੋਸੀਆਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ, ਆਪਣੇ ਖਾਨਦਾਨਾਂ ਦੇ ਵਿੱਚ ਮੁਹੱਬਤ ਵੀ ਵੰਡੀਏ ਔਰ ਜੋ ਮਾਫੀ ਹੈ ਉਹ ਵੀ ਦਿਲ ਦੇ ਵਿੱਚ ਲੋਕਾਂ ਦੇ ਕਸੂਰ ਭੁੱਲ ਕੇ ਉਹਨਾਂ ਨੂੰ ਮਾਫ ਕਰੀਏ, ਕਿਉਂਕਿ ਇਹਦੇ ਵਿੱਚ ਪ੍ਰਭੂ ਤੁਸੀਂ ਖੁਸ਼ ਹੁੰਦੇ ਹੋ, ਸਾਨੂੰ ਬਰਕਤ ਮਿਲਦੀ ਹੈ। ਸੋ ਸਾਡੀ ਇਸ ਪ੍ਰਾਰਥਨਾ ਨੂੰ ਸੁਣੋ, ਸਾਨੂੰ ਚੰਗਿਆਈ ਕਰਨ ਦਾ ਮੌਕਾ ਦਿਓ, ਬਖਸ਼ਿਸ਼ ਦਿਓ। ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ, ਆਮੀਨ। Amen.